ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਾਰਥ ਅਮਰੀਕਾ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਮੈਕਸੀਕੋ ਦੇ ਰਾਸ਼ਟਰਪਤੀ ਐਂਡਰੇਸ ਮੈਨੂਅਲ ਅਤੇ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਇਮੀਗ੍ਰੇਸ਼ਨ ਦੇ ਮੁੱਦੇ ਉੱਤੇ ਕੀਤੀ ਗੱਲਬਾਤ। ਮੈਕਸੀਕੋ ਅਮਰੀਕਾ ਸਰਹੱਦ ਉੱਤੇ ਕੇਂਦਰਿਤ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਦੇ ਵਾਧੇ ਨੂੰ ਲੈ ਕੇ ਪ੍ਰਗਟਾਈ ਉਹਨਾਂ ਚਿੰਤਾ। ਅਮਰੀਕਾ ਦੇ ਵਿੱਚ ਤੂਫਾਨ ਨੇ ਦਿੱਤੀ ਦਸਤਕ। ਤੂਫਾਨ ਕਾਰਨ 3 ਲੋਕਾਂ ਦੀ ਮੌਤ, ਲੋਕ ਘਰ ਛੱਡਣ ਲਈ ਹੋਏ ਮਜਬੂਰ। ਕੋਲੋਰਾਡੋ ਦੇ ਸ਼ਾਪਿੰਗ ਮਾਲ ਦੇ ਵਿੱਚ ਵਾਪਰੀ ਗੋਲੀਬਾਰੀ ਦੀ ਵਾਰਦਾਤ, ਇੱਕ ਵਿਅਕਤੀ ਦੀ ਮੌਤ ਅਤੇ 3 ਲੋਕ ਜ਼ਖਮੀ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ। उन्नीस सौ 84 ਦੀ ਸਿੱਖ ਨਸਲਕੁਸ਼ੀ ਦੀ ਯਾਦ ਵਿੱਚ ਸਿੱਖ ਨੇਸ਼ਨ ਦੇ ਵੱਲੋਂ ਲਗਾਇਆ ਗਿਆ ਖੂਨਦਾਨ ਕੈਂਪ। ਇਸ ਖੂਨਦਾਨ ਕੈਂਪ ਰਾਹੀਂ ਜ਼ਰੂਰਤਮੰਦਾਂ ਦੀ ਕੀਤੀ ਜਾਵੇਗੀ ਮਦਦ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਮੈਕਸੀਕੋ ਦੇ ਰਾਸ਼ਟਰਪਤੀ ਐਂਡਰੇਜ਼ ਮੈਨੂਅਲ ਲੋਪੇਜ਼ ਅਤੇ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਆਰਥਿਕ ਅਤੇ ਇਮੀਗ੍ਰੇਸ਼ਨ ਮੁੱਦਿਆਂ ਉੱਤੇ ਚਰਚਾ ਕੀਤੀ ਹੈ। ਮੈਕਸੀਕੋ ਅਮਰੀਕਾ ਸਰਹੱਦ ਉੱਤੇ ਕੇਂਦਰਿਤ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਦੇ ਵਾਧੇ ਨੂੰ ਲੈ ਕੇ ਉਹਨਾਂ ਚਿੰਤਾ ਪ੍ਰਗਟਾਈ ਹੈ। ਰਾਸ਼ਟਰਪਤੀ ਦੇ ਅਨੁਸਾਰ ਹਾਲ ਹੀ ਦੇ ਹਫ਼ਤਿਆਂ ਦੇ ਵਿੱਚ ਮੈਕਸੀਕਨ ਅਮਰੀਕਾ ਸਰਹੱਦ ਉੱਤੇ ਪਹੁੰਚਣ ਵਾਲੇ ਗੈਰ ਦਸਤਾਵੇਜ਼ ਪ੍ਰਵਾਸੀਆਂ ਦੀ ਗਿਣਤੀ ਵਿੱਚ ਵੱਡਾ ਵਾਧਾ ਹੋਇਆ ਹੈ। ਪ੍ਰਵਾਸੀ ਮੁੱਖ ਤੌਰ ਉੱਤੇ ਅਮਰੀਕੀ ਮੈਕਸੀਕੋ ਦੇ ਕੋਹੁਇਲਾ ਰਾਜ ਦੇ ਇੱਕ ਸ਼ਹਿਰ ਪੀਡਰਾਸ ਨੇਗਰਾਸ ਦੇ ਵਿੱਚ ਕੇਂਦਰਿਤ ਹਨ, ਜੋ ਕਿ ਅਮਰੀਕਾ ਦੇ ਟੈਕਸਾਸ ਰਾਜ ਦੇ ਨਾਲ ਲੱਗਦੀ ਹੈ। ਲੋਪੇਜ਼ ਓਬਰਾਡੋਰ ਨੇ ਕਿਹਾ ਹੈ ਕਿ ਉਹਨਾਂ ਦੀ ਸਰਕਾਰ ਕਿਊਬਾ ਅਤੇ ਵੈਨਜ਼ੂਏਲਾ ਵਰਗੇ ਦੇਸ਼ਾਂ ਨਾਲ ਆਪਣੇ ਸਬੰਧਾਂ ਨੂੰ ਸੁਧਾਰਨ ਦੇ ਲਈ ਅਮਰੀਕਾ ਨੂੰ ਵੀ ਅਪੀਲ ਕਰ ਰਹੀ ਹੈ, ਜਿਸ ਨਾਲ ਪ੍ਰਵਾਸੀਆਂ ਦੇ ਪ੍ਰਵਾਹ ਨੂੰ ਸੌਖਾ ਬਣਾਇਆ ਜਾ ਸਕੇਗਾ। ਦੋਹਾਂ ਆਗੂਆਂ ਨੇ ਇਸ ਗੱਲ ਉੱਤੇ ਸਹਿਮਤੀ ਪ੍ਰਗਟਾਈ ਹੈ ਕਿ ਅਮਰੀਕਾ ਅਤੇ ਮੈਕਸੀਕੋ ਪ੍ਰਵਾਸੀਆਂ ਦੀ ਮੌਜੂਦਾ ਆਮਦ ਨੂੰ ਨਿਯਮਤ ਕਰਨ ਦੇ ਲਈ ਕਦਮ ਚੁੱਕੇਗਾ। ਦੱਸ ਦਈਏ ਕਿ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਦੀ ਅਗਵਾਈ ਹੇਠ ਇੱਕ ਅਮਰੀਕੀ ਵਫਦ ਇਮੀਗ੍ਰੇਸ਼ਨ ਬਾਰੇ ਵਿਚਾਰ ਵਟਾਂਦਰੇ ਲਈ 27 ਦਸੰਬਰ ਨੂੰ ਮੈਕਸੀਕੋ ਦਾ ਦੌਰਾ ਕਰਨਗੇ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਆਪਣੇ ਖਿਲਾਫ ਦਾਇਰ ਅਪਰਾਧਿਕ ਮਾਮਲੇ ਨੂੰ ਖਾਰਜ ਕਰਨ ਦੀ ਅਪੀਲ ਕੀਤੀ ਹੈ। ਟਰੰਪ ਨੇ ਕੋਰਟ ਨੂੰ ਕਿਹਾ ਹੈ ਕਿ 2020 ਦੀਆਂ ਚੋਣਾਂ ਵਿੱਚ ਦਖਲ ਦੇ ਮਾਮਲੇ ਵਿੱਚ ਉਹਨਾਂ ਨੂੰ ਛੋਟ ਮਿਲਣੀ ਚਾਹੀਦੀ ਹੈ। ਉਹਨਾਂ ਦਲੀਲ ਦਿੱਤੀ ਹੈ ਕਿ ਉਹ ਰਾਸ਼ਟਰਪਤੀ ਦਾ ਅਹੁਦਾ ਸੰਭਾਲ ਚੁੱਕੇ ਹਨ, ਜਿਸ ਤਹਿਤ ਉਹਨਾਂ ਨੂੰ ਮੁਕੱਦਮੇਬਾਜ਼ੀ ਤੋਂ ਬਚਾਇਆ ਜਾਣਾ ਚਾਹੀਦਾ ਹੈ। ਟਰੰਪ ਨੇ ਕਿਹਾ ਹੈ ਕਿ ਡੀਸੀ ਸਰਕਾਰ ਕੋਰਟ ਆਫ ਅਪੀਲਜ਼ ਦੇ ਵਿੱਚ ਹੇਠਲੀ ਅਦਾਲਤ ਦੇ ਫੈਸਲੇ ਨੂੰ ਪਲਟ ਦਿੱਤਾ ਜਾਣਾ ਚਾਹੀਦਾ ਹੈ। ਵਿਸ਼ੇਸ਼ ਵਕੀਲ ਜੈਕ ਸਮਿਥ ਨੇ ਸਾਬਕਾ ਰਾਸ਼ਟਰਪਤੀ ਦੇ ਖਿਲਾਫ 2020 ਦੀਆਂ ਚੋਣਾਂ ਦੇ ਵਿੱਚ ਦਖਲ ਅੰਦਾਜ਼ੀ ਦਾ ਕੇਸ ਦਾਇਰ ਕੀਤਾ ਸੀ। ਟਰੰਪ ਨੇ ਹੇਠਲੀ ਅਦਾਲਤ ਵਿੱਚ ਛੋਟ ਦਾ ਦਾਅਵਾ ਵੀ ਕੀਤਾ ਸੀ, ਪਰ ਅਦਾਲਤ ਨੇ ਉਹਨਾਂ ਦੀਆਂ ਦਲੀਲਾਂ ਨੂੰ ਰੱਦ ਕਰ ਦਿੱਤਾ ਸੀ। ਤੁਹਾਨੂੰ ਦੱਸ ਦਈਏ ਕਿ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਹੇਠਲੀ ਅਦਾਲਤ ਨੇ ਅਮਰੀਕੀ ਸੰਵਿਧਾਨ ਦੇ ਤਹਿਤ ਅਯੋਗ ਕਰਾਰ ਦਿੱਤਾ ਹੈ। ਰਿਪਬਲਿਕਨ ਪਾਰਟੀ ਵੱਲੋਂ ਡੋਨਾਲਡ ਟਰੰਪ ਸਾਲ 2024 ਦੇ ਲਈ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਹਨ। ਅਰੋਰਾ ਸਿਟੀ ਕੌਂਸਲ ਨੇ ਇੱਕ ਐਮਰਜੈਂਸੀ ਆਰਡੀਨੈਂਸ ਪਾਸ ਕੀਤਾ ਹੈ, ਜਿਸ ਦੇ ਨਾਲ ਦੱਖਣੀ ਸਰਹੱਦ ਤੋਂ ਸ਼ਹਿਰਾਂ ਦੇ ਵੱਲ ਭੇਜੀਆਂ ਜਾ ਰਹੀਆਂ ਪ੍ਰਵਾਸੀਆਂ ਦੀਆਂ ਬੱਸਾਂ ਪ੍ਰਭਾਵਿਤ ਹੋਣਗੀਆਂ। ਆਰਡੀਨੈਂਸ ਦੇ ਵਜੋਂ ਸ਼ਹਿਰ ਨੂੰ ਅਰੋਰਾ ਤੱਕ ਪ੍ਰਵਾਸੀਆਂ ਨੂੰ ਲਿਜਾਉਣ ਲਈ ਬੱਸ ਦੀ ਯੋਜਨਾ ਬਣਾਉਣ ਲਈ ਘੱਟੋ-ਘੱਟ 5 ਦਿਨਾਂ ਦਾ ਨੋਟਿਸ ਦੇਣ ਦੀ ਲੋੜ ਹੈ। ਇਸ ਤੋਂ ਇਲਾਵਾ ਛੱਡਣ ਦੀ ਮਨਜ਼ੂਰੀ ਲੈਣ ਲਈ ਜੋ ਵੀ ਪੱਛਮੀ ਸ਼ਹਿਰਾਂ ਵੱਲ ਬੱਸ ਕਿਰਾਏ ਉੱਤੇ ਲੈ ਰਿਹਾ ਹੈ, ਉਸ ਨੂੰ ਇਸ ਬਾਰੇ ਪੂਰੀ ਯੋਜਨਾ ਜਮ੍ਹਾਂ ਕਰਵਾਉਣੀ ਪਏਗੀ ਕਿ ਪ੍ਰਵਾਸੀਆਂ ਦੀ ਦੇਖਭਾਲ ਕਿਵੇਂ ਕੀਤੀ ਜਾਵੇਗੀ, ਉਹ ਕਿੱਥੇ ਰਹਿਣਗੇ ਅਤੇ ਉਹਨਾਂ ਨੂੰ ਕਿਵੇਂ ਭੋਜਨ ਦਿੱਤਾ ਜਾਵੇਗਾ। Our country lines and our border. But what we have to do here in Aurora is address those issues that we can. Now, what we've seen in these bus companies transporting people 22 hours or even longer from state to state to state amounts to what I can only say is human trafficking. And what we've seen with some of these bus companies dropping migrants off here in the city of Aurora with no clothes to fit the circumstance here in the winter time, with no shoes to fit the circumstance, families and children. It's necessary for us to be responsible and take those steps to protect not only those individuals that are being dropped off
here in Aurora, those migrants, but also protect the residents of Aurora. I've had the opportunity to speak with our federal legislators, Congressman Bill Foster, about assistance. I've even had the opportunity to speak with Mayor Johnson's office about a partnership with Aurora and Chicago. The reality is this cannot be a responsibility put on local municipalities. Aurora is not in a position to take care of people long term. Now, we will do our part short term, but we are not in a position here locally, a municipality, the city of Aurora, to care for folks long term. But what we can do is hold responsible those that are irresponsibly and inhumanely dropping migrants off here in the city of Aurora without provisions and care that they need to be treated with the basic dignity that all human beings should be treated with. So this ordinance that we've passed today is all about holding the owners of these bus companies, the drivers, and these security guards that accompany migrants all across the country that end up in Aurora. It's holding them responsible. That's the humane thing to do. That's the responsible thing to do. And I hope with the passage of this ordinance today, which passed by the City Council, I hope we're able to control and better understand who is coming into the city so we can help get them to their final destination and provide any goods or resources. ਇਜ਼ਰਾਈਲ ਅਤੇ ਹਮਾਸ ਦੇ ਵਿਚਾਲੇ ਜੰਗ ਦਾ ਸੇਕ ਹੁਣ ਭਾਰਤ ਤੱਕ ਪਹੁੰਚਣ ਲੱਗਿਆ ਹੈ। ਦਰਅਸਲ ਪੈਂਟਾਗਨ ਨੇ ਇਹ ਦਾਅਵਾ ਕੀਤਾ ਹੈ ਕਿ ਭਾਰਤ ਦੇ ਤੱਟ ਉਤੇ ਜਾਪਾਨ ਦੀ ਮਲਕੀਅਤ ਵਾਲੇ ਜਹਾਜ਼ ਨੂੰ ਈਰਾਨ ਤੋਂ ਫਾਇਰ ਕੀਤੇ ਗਏ ਡਰੋਨ ਦੁਆਰਾ ਨਿਸ਼ਾਨਾ ਬਣਾਇਆ ਗਿਆ ਹੈ। ਹੁਣ ਤੱਕ ਲਾਲ ਸਾਗਰ ਦੇ ਵਿੱਚ ਹੂਤੀ ਬਾਗੀਆਂ ਦੇ ਵੱਲੋਂ ਜਹਾਜ਼ਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਪਰ ਹੁਣ ਇਹ ਹਮਲਾ ਲਾਲ ਸਾਗਰ ਤੋਂ ਪਾਰ ਵਪਾਰਕ ਸ਼ਿਪਿੰਗ ਦੇ ਲਈ ਇੱਕ ਨਵੇਂ ਖਤਰੇ ਦਾ ਸੰਕੇਤ ਦਿੰਦਾ ਹੈ। ਇਹ ਹਮਲਾ ਉਦੋਂ ਹੋਇਆ ਜਦੋਂ ਈਰਾਨ ਸਮਰਥਿਤ ਹਊਤੀ ਬਾਗੀ ਲਾਲ ਸਾਗਰ ਦੇ ਵਿੱਚ ਡਰੋਨ ਅਤੇ ਮਿਜ਼ਾਈਲਾਂ ਦੇ ਨਾਲ ਜਹਾਜ਼ਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਪੈਂਟਾਗਨ ਨੇ ਇੱਕ ਬਿਆਨ ਜਾਰੀ ਕਰਦੇ ਹੋਏ ਕਿਹਾ ਹੈ ਕਿ ਮੋਟਰ ਸ਼ਿਪ CHEM ਪਲੂਟੋ, ਜੋ ਕਿ ਜਾਪਾਨੀ ਕੰਪਨੀ ਦੀ ਮਲਕੀਅਤ ਸੀ ਅਤੇ ਨੀਦਰਲੈਂਡ ਤੋਂ ਚਲਾਇਆ ਜਾਂਦਾ ਸੀ, ਜਿਸ ਉੱਤੇ ਲਾਈਬੇਰੀਆ ਦਾ ਝੰਡਾ ਲੱਗਿਆ ਹੋਇਆ ਸੀ, ਇਹ ਹਮਲਾ ਈਰਾਨ ਦੇ ਇੱਕ ਡਰੋਨ ਦੁਆਰਾ ਕੀਤਾ ਗਿਆ ਸੀ। ਦੱਸ ਦਈਏ ਕਿ ਪੈਂਟਾਗਨ ਨੇ ਇਹ ਦਾਅਵਾ ਕੀਤਾ ਹੈ ਕਿ ਸ਼ਨੀਵਾਰ ਨੂੰ ਭਾਰਤ ਦੇ ਤੱਟ ਉੱਤੇ ਜਾਪਾਨ ਦੀ ਮਲਕੀਅਤ ਵਾਲੇ ਜਹਾਜ਼ ਨੂੰ ਈਰਾਨ ਤੋਂ ਫਾਇਰ ਕੀਤੇ ਗਏ ਡਰੋਨ ਦੁਆਰਾ ਨਿਸ਼ਾਨਾ ਬਣਾਇਆ ਗਿਆ ਸੀ। ਅਮਰੀਕਾ ਦੇ ਕੋਲੋਰਾਡੋ ਦੇ ਵਿੱਚ ਇੱਕ ਸ਼ਾਪਿੰਗ ਮਾਲ ਦੇ ਵਿੱਚ ਗੋਲੀਆਂ ਚੱਲੀਆਂ ਹਨ। ਸ਼ਾਪਿੰਗ ਸੈਂਟਰ ਦੇ ਵਿੱਚ ਦੋ ਗਰੁੱਪਾਂ ਵਿਚਾਲੇ ਝੜਪ ਹੋ ਗਈ ਹੈ। ਇਸ ਤੋਂ ਬਾਅਦ ਗੋਲੀਬਾਰੀ ਸ਼ੁਰੂ ਹੋਈ। ਗੋਲੀਬਾਰੀ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਅਤੇ 3 ਲੋਕ ਜ਼ਖਮੀ ਨੇ। ਪੁਲਿਸ ਨੇ ਇਹ ਜਾਣਕਾਰੀ ਦਿੱਤੀ। ਕੋਲੋਰਾਡੋ ਸਪ੍ਰਿੰਗਸ ਪੁਲਿਸ ਵਿਭਾਗ ਨੇ ਜਾਣਕਾਰੀ ਦਿੱਤੀ ਹੈ ਕਿ ਗੋਲੀ ਲੱਗਣ ਨਾਲ ਇੱਕ ਵਿਅਕਤੀ ਦੀ ਮੌਕੇ ਉੱਤੇ ਹੀ ਮੌਤ ਹੋ ਗਈ ਸੀ। ਉਹਨਾਂ ਦੱਸਿਆ ਹੈ ਕਿ ਇਸ ਘਟਨਾ ਦੇ ਵਿੱਚ ਇੱਕ ਔਰਤ ਵੀ ਜ਼ਖਮੀ ਹੈ। ਪੁਲਿਸ ਵੱਲੋਂ ਇਸ ਘਟਨਾ ਤੋਂ ਬਾਅਦ ਕਈ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਇਸ ਦੇ ਨਾਲ ਹੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। We responded to that call that came in as an active shooter. We responded with a heavy police presence. Officers immediately made entry into the mall. Ultimately discovered that this was not what we would consider an active shooter. There was a shooting that took place inside the mall that we believe was possibly a targeted act of violence. At this point in time, we have confirmed one adult male has passed away from gunshot wounds inside the mall in a common area. We have a secondary victim with a gunshot to her leg. She's being treated at a local hospital and is expected to survive those injuries. We know for a fact that our shooter was a black male dressed in a black hoodie, black pants. He had a black mask partially covering his face. He fled the mall being undetected. Right now we're searching for him. We're in the process of doing secondary sweeps of the mall to make sure everybody that might have done some sheltering in place or evacuated safely. And this investigation continues right now. We're being assisted right now by the Sheriff's Office here in Marion County. I've got Under Sheriff Robert Douglas with us. The Ocala Fire Department is here with us. Florida Highway Patrol responded as well. And the mayor is here with us to assist as needed.
That's about all the facts that I'm going to release right now. I'll be happy to try to answer some questions. I'm not going to release a whole lot of information aside from what I've already said. That is what we believe at this time. And I can also say that we have recovered the firearm that we believe used that was left behind here at the scene. Yeah, so the question was, were there any other injuries? There were. We have, again, one deceased from a gunshot wound, one woman that suffered a gunshot wound to her leg. We have some ancillary injuries. We had some chest pains. We have a broken arm being treated at the hospital as well. ਅਮਰੀਕਾ ਦੇ ਕੈਲੀਫੋਰਨੀਆ ਦੇ ਕੁਝ ਹਿੱਸਿਆਂ ਦੇ ਵਿੱਚ ਇੱਕ ਸ਼ਕਤੀਸ਼ਾਲੀ ਤੂਫਾਨ ਆਉਣ ਤੋਂ ਬਾਅਦ 3 ਲੋਕਾਂ ਦੀ ਮੌਤ ਹੋ ਗਈ ਹੈ। ਬਿਜਲੀ ਬੰਦ ਹੋ ਚੁੱਕੀ ਹੈ, ਸੜਕਾਂ ਉੱਤੇ ਪਾਣੀ ਭਰ ਗਿਆ ਹੈ ਤੇ ਲੋਕ ਆਪਣੇ ਘਰ ਛੱਡਣ ਲਈ ਮਜਬੂਰ ਹੋ ਚੁੱਕੇ ਨੇ। ਰਾਸ਼ਟਰੀ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਹੜ੍ਹ ਖਤਰਨਾਕ ਹੋ ਸਕਦੇ ਹਨ। ਅਧਿਕਾਰੀਆਂ ਨੇ ਦੱਸਿਆ ਹੈ ਕਿ ਕਾਉਂਟੀ ਦੇ ਵਿੱਚ ਤੂਫਾਨ ਆਉਣ ਤੋਂ ਬਾਅਦ ਇੱਕ ਬੱਚੇ ਸਮੇਤ 3 ਲੋਕਾਂ ਦੀ ਮੌਤ ਹੋਈ ਹੈ। ਉਹਨਾਂ ਕਿਹਾ ਹੈ ਕਿ ਇਹ ਦੁਖਦਾਈ ਖਬਰ ਹੈ ਅਤੇ ਸਾਡੀ ਹਮਦਰਦੀ ਉਹਨਾਂ ਲੋਕਾਂ ਦੇ ਪਰਿਵਾਰਾਂ ਦੇ ਨਾਲ ਹੈ ਜਿਨ੍ਹਾਂ ਨੇ ਤਬਾਹੀ ਦੇ ਵਿੱਚ ਆਪਣੇ ਅਜ਼ੀਜ਼ਾਂ ਨੂੰ ਗਵਾ ਦਿੱਤਾ ਹੈ। ਅਸੀਂ ਉਹਨਾਂ ਦੇ ਦੁੱਖ ਦੀ ਘੜੀ ਵਿੱਚ ਉਹਨਾਂ ਦੀ ਮਦਦ ਕਰਨ ਦੇ ਲਈ ਤਿਆਰ ਹਾਂ। ਖੂਨਦਾਨ ਨੂੰ ਮਹਾਦਾਨ ਮੰਨਿਆ ਜਾਂਦਾ ਹੈ। ਸਮੇਂ-ਸਮੇਂ ਉੱਤੇ ਇਸ ਸੰਬੰਧੀ ਕੈਂਪ ਲਗਾਏ ਜਾਂਦੇ ਨੇ ਅਤੇ ਜ਼ਿਆਦਾਤਰ ਲੋਕ ਖੂਨਦਾਨ ਕਰਦੇ ਨੇ। ਇਸ ਸੰਬੰਧੀ ਸਿੱਖ ਭਾਈਚਾਰੇ ਵੱਲੋਂ ਐਡਮਿੰਟਨ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਪ੍ਰਬੰਧਕਾਂ ਦਾ ਮਕਸਦ ਖੂਨਦਾਨ ਕਰ ਜ਼ਰੂਰਤਮੰਦਾਂ ਦੀ ਜਾਨ ਬਚਾਉਣ ਦੇ ਵਿੱਚ ਸਹਿਯੋਗ ਕਰਨਾ ਹੈ। ਜ਼ਿਕਰਯੋਗ ਹੈ ਕਿ ਇਹ ਕੈਂਪ 1984 ਦੇ ਸਿੱਖ ਕਤਲੇਆਮ ਵਿੱਚ ਮਾਰੇ ਗਏ ਲੋਕਾਂ ਦੀ ਯਾਦ ਵਿੱਚ ਲਗਾਇਆ ਗਿਆ। ਧਿਆਨਯੋਗ ਹੈ ਕਿ ਕੈਨੇਡੀਅਨ ਬਲੱਡ ਸਰਵਿਸਿਜ਼ ਦੇ ਅਨੁਸਾਰ ਮਹਾਮਾਰੀ ਤੋਂ ਬਾਅਦ ਤੋਂ ਕੈਨੇਡਾ ਵਿੱਚ ਖੂਨਦਾਨ ਵਿੱਚ ਕਾਫੀ ਕਮੀ ਆਈ ਹੈ। ਇਹ 25ਵਾਂ ਬਲੱਡ ਕੈਂਪ ਹੈ। ਇਹਦੇ ਸਿੱਖ ਨੇਸ਼ਨ ਵੱਲੋਂ ਲਗਾਇਆ ਜਾ ਰਿਹਾ ਹੈ। ਇਹਦੇ ਸੰਬੰਧ 'ਚ ਜੀ 1,76,000 ਜਾਨ ਹਾਲੇ ਤੱਕ ਬਚਾਈ ਜਾ ਚੁੱਕੀ ਹੈ ਜਿਹੜੀ ਸਿੱਖ ਨੇਸ਼ਨ ਨੇ ਸੇਵਾ ਕੀਤੀ ਹੈ ਤੇ ਇਸ ਵਾਰ ਇਹ ਹੋਰ ਐਡ ਹੋ ਜਾਣਾ। ਇਹ ਬਸੋਤਾ ਸਾਹਿਬ ਇਕੱਲੇ ਐਡਮਿੰਟਨ 'ਚ ਨਹੀਂ, ਸਮੁੱਚੇ ਕੈਨੇਡਾ 'ਚ ਤੇ ਸਮੁੱਚੇ ਸੰਸਾਰ 'ਚ ਕੋਸ਼ਿਸ਼ ਹੈ ਵੱਧ ਤੋਂ ਵੱਧ ਜਗ੍ਹਾ ਲਗਵਾਉਣ ਦੀ ਸਿੱਖ ਨੇਸ਼ਨ ਦੇ ਅੰਡਰ ਤੇ ਇਸ ਰਾਹੀਂ ਮਨੁੱਖਤਾ ਦੀ ਬਹੁਤ ਵੱਡੀ ਸੇਵਾ ਹੈ। 1984 'ਚ ਸਿੱਖ ਜੈਨੋਸਾਈਡ ਦੇ ਜਿਹੜੇ ਪੀੜਤ ਨੇ ਉਹਨਾਂ ਨੂੰ ਇਹ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੈ। ਇਹਦੇ ਰਾਹੀਂ ਅਸੀਂ ਮਾਨਵਤਾ ਦੀ ਜਿਹੜੀ ਸੇਵਾ ਹੈ ਉਹ ਕਰਨੀ ਚਾਹੁੰਦੇ ਹਾਂ, ਮਨੁੱਖਤਾ ਦੀ ਸੇਵਾ ਜਿਹੜੀ ਕਰਨੀ ਚਾਹੁੰਦੇ ਹਾਂ, ਆਪਣੇ ਸੰਸਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਿੱਖ ਹਮੇਸ਼ਾ ਸੇਵਾ ਤੇ ਖੂਨਦਾਨ ਨਾਲ ਲੋਕਾਂ ਦੀ ਜਾਨ ਬਚਾਉਣ ਦੀ ਭਾਵਨਾ ਰੱਖਦੇ ਨੇ। ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਬਲੱਡ ਡੋਨੇਟ ਕਰਕੇ, ਕਿਉਂਕਿ ਇਸ ਬਲੱਡ ਦੇ ਨਾਲ ਲੋੜਵੰਦਾਂ ਦੀ ਜਾਨ ਬਚਾਈ ਜਾ ਸਕਦੀ ਹੈ ਤੇ ਇਹ ਜਿਹੜੇ ਪ੍ਰਬੰਧਕ ਨੇ ਇਹਨਾਂ ਦਾ ਬੜਾ ਸੋਹਣਾ ਉਪਰਾਲਾ ਹੈ ਤੇ ਇਹ ਕਿਸੇ ਇੱਕ ਮਨੁੱਖ ਵੱਲੋਂ ਨਹੀਂ ਲਾਇਆ ਗਿਆ, ਇਹ ਸਿੱਖ ਨੇਸ਼ਨ ਦੇ ਵੱਲੋਂ ਲਾਇਆ ਗਿਆ ਤੇ ਇਦਾਂ ਦੇ ਉਪਰਾਲੇ ਹਮੇਸ਼ਾ ਹੀ ਹੋਣੇ ਚਾਹੀਦੇ ਨੇ ਤੇ ਸਭ ਨੂੰ ਵੱਧ ਚੜ੍ਹ ਕੇ ਇਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ। ਸੋ ਅਸੀਂ ਅੱਜ ਸਾਰੇ ਇੱਥੇ ਬਲੱਡ ਨੇਸ਼ਨ ਵਾਏ ਸਿੱਖ ਨੇਸ਼ਨ ਦੀ ਕਲੀਨਿਕ ਤੇ ਇਕੱਠੇ ਹੋਏ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਿੱਖ ਕੌਮ ਵੱਲੋਂ ਨਵੰਬਰ 84 ਦੀ ਯਾਦ ਵਿੱਚ ਬਲੱਡ ਡੋਨੇਸ਼ਨ ਦਾ ਕੈਂਪ ਲਗਾਇਆ ਜਾ ਰਿਹਾ ਹੈ। ਇਹ ਕੈਂਪੇਨ ਹੈ ਜਿਹੜਾ ਇਟਸ ਅ ਕੈਂਪੇਨ ਅਗੇਂਸਟ ਜੈਨੋਸਾਈਡ। ਸੋ ਸਾਡੀ ਕੈਂਪੇਨ ਦੀ ਕੋਸ਼ਿਸ਼ ਇਹੀ ਹੈ ਕਿ ਜਿਸ ਤਰ੍ਹਾਂ ਦੀ ਜੈਨੋਸਾਈਡ ਸਿੱਖ ਕੌਮ ਨਾਲ ਹੋਈ ਹੈ ਕਿਸੇ ਵੀ ਹੋਰ ਕੌਮ ਨਾਲ ਧਰਮ ਦੇ ਬੇਸ 'ਤੇ ਜਾਂ ਕਾਸਟ ਦੇ ਬੇਸ 'ਤੇ ਬਿਲਕੁਲ ਨਾ ਹੋਵੇ। ਸਾਰੇ ਇਨਸਾਨ ਨੂੰ ਆਪਣੀ ਜ਼ਿੰਦਗੀ ਜਿਉਣ ਦਾ ਹੱਕ ਹੈ। ਜੈਨੋਸਾਈਡ ਜਾਂ ਕਤਲੇਆਮ ਕਰਨ ਦਾ ਮਾਈਂਡ ਸੈੱਟ ਹੈ ਜਾਂ ਸੋਚ ਹੈ, ਉਹ ਸੋਚ ਇਸ ਦੁਨੀਆ 'ਚੋਂ ਖਤਮ ਹੋ ਜਾਵੇ। ਅਸੀਂ ਸਾਰੇ ਇੱਕ ਦੂਜੇ ਨਾਲ ਰਲ ਮਿਲ ਕੇ ਰਹੀਏ ਤੇ ਜੋ ਨਫ਼ਰਤ ਇੱਕ ਦੂਜੇ ਦੇ ਖਿਲਾਫ ਹੈ ਉਹ ਨਫ਼ਰਤ ਇਸ ਦੁਨੀਆ 'ਚੋਂ ਖਤਮ ਹੋ ਜਾਵੇ। All human lives are very important. We should not let all human lives go. We should save the lives. And this campaign against genocide has been saving lives for the last 25 years. And this campaign has saved more than 176,000 lives during this month of November throughout Canada. And we are doing here in Ontario for the last 12 years. ਐਕਚੁਅਲੀ ਦਾ ਰੀਜ਼ਨ ਹੀ ਮੈਂ ਹੋਰਾਂ ਦੀ ਲਾਈਫ ਲਈ ਮੈਂ ਬਲੱਡ ਡੋਨੇਟ ਕਰਨਾ ਚਾਹੁੰਦਾ ਸੀ ਤਾਂ ਕਿ ਜਿਹੜੇ ਲੋੜਵੰਦ ਆ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਮੈਂ ਬਲੱਡ ਦੇ ਸਕਾਂ ਆਪਦਾ, ਤਾਂ ਕਿ ਉਹ ਆਪਦੀ ਜ਼ਿੰਦਗੀ ਸਰਵਾਈਵ ਕਰ ਸਕਣ। ਬਰੈਂਪਟਨ ਦੇ ਇੱਕ ਗਰੁੱਪ ਦੇ ਵੱਲੋਂ ਮੀਟ ਏ ਪ੍ਰੋਫੈਸ਼ਨਲ ਨਾਮ ਦਾ ਇੱਕ ਸੈਮੀਨਾਰ ਕਰਵਾਇਆ ਗਿਆ ਜਿਸ ਦਾ ਮਕਸਦ ਸਕੂਲੀ ਬੱਚਿਆਂ ਨੂੰ ਸਹੀ ਕਰੀਅਰ ਦੀ ਚੋਣ ਕਰਨ ਵਿੱਚ ਮਦਦ ਕਰਨਾ ਸੀ ਤਾਂ ਜੋ ਬੱਚੇ ਜਿਹੜੇ ਵੀ ਪ੍ਰੋਫੈਸ਼ਨਲ ਦੇ ਵਿੱਚ ਦਿਲਚਸਪੀ ਰੱਖਦੇ ਨੇ ਉਸ ਕਿੱਤੇ ਦੇ ਲੋਕਾਂ ਨਾਲ ਸਿੱਧੀ ਗੱਲਬਾਤ ਕਰ ਸਕਣ। ਇਸ ਮੌਕੇ ਕੁਝ ਪ੍ਰੋਫੈਸ਼ਨਲਸ ਦਾ ਕਹਿਣਾ ਸੀ ਕਿ ਉਹ ਆਪਣੇ ਸਮੇਂ ਦੇ ਵਿੱਚ ਕੈਰੀਅਰ ਦੀ ਚੋਣ ਕਰਨ ਦੇ ਸੰਬੰਧ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਵਿੱਚੋਂ ਲੰਘੇ ਸਨ ਕਿਉਂਕਿ ਇਮੀਗ੍ਰੈਂਟਸ ਪਰਿਵਾਰਾਂ ਦੇ ਵਿੱਚ ਬਹੁਤ ਵਾਰ ਇਸ ਸੰਬੰਧੀ ਜਾਣਕਾਰੀ ਦੀ
ਕਮੀ ਹੁੰਦੀ ਹੈ। ਸਾਡੇ ਕੋਲ ਲਾਈਕ 30 ਤੋਂ 40 ਜਿਹੜੇ ਵੱਖ-ਵੱਖ ਕਿੱਤਿਆਂ ਨਾਲ ਸੰਬੰਧਿਤ ਜਿਹੜੇ ਪ੍ਰੋਫੈਸ਼ਨਲਸ ਹੁੰਦੇ ਆ, ਡਾਕਟਰਸ, ਲਾਇਰਸ, ਅਕਾਊਂਟੈਂਟ, the paralegal forces, police. So we have about 40 to 50 professionals here today present in this cafeteria. So the students and parents, they have an opportunity to get the first-hand information from these professionals. And we also have pathway night, the universities and colleges, they're outside in the atrium. So they're also providing information to families about various programs and what are the prerequisite courses for these programs. ਅਸੀਂ ਵੇਖਦੇ ਹਾਂ ਜਿੱਦਾਂ ਮੈਂ ਵੀ ਹਾਈ ਸਕੂਲ ਵਿੱਚ ਇੱਥੇ ਜੰਮਿਆ ਪੜ੍ਹਿਆ ਆ ਤੇ ਮੇਰੇ ਤੇ ਮੈਨੂੰ ਆੜੀਆ ਨੂੰ ਬਹੁਤ ਔਖਾ ਸੀਗਾ ਇਹੀ ਵੇਖਣ ਨੂੰ ਵੀ ਹੈ ਕੀ ਆ ਕਿਹੜੀ ਨੌਕਰੀਆਂ ਸੀ ਕਿਹਦੇ ਵਿੱਚ ਜਾ ਸਕਦੇ ਆ ਉਹਨਾਂ ਦਾ ਪਾਥ ਕੀ ਆ and especially being as an immigrant, it's hard for you to connect. Even internet ਤੇ ਤੁਸੀਂ ਪੜ੍ਹ ਸਕਦੇ ਆ ਵੀ ਹਾਂ ਇੰਨੀਆਂ ਵੱਖ-ਵੱਖ professional ਹੈਗੀਆਂ ਆ, but if you don't see it within your own circles, then you can't make that a dream. So this is an opportunity that we didn't get that we want to put on for the students. So that's what we're here to do. There's about 40-50 professionals behind me. ਤੇ ਉਹ ਇਹ ਕਾਰਨ ਵਾਸਤੇ ਆਏ ਆ as volunteers to help the students and the parents make their decisions about their future. So basically ये प्रोग्राम हम कम्युनिटी में बच्चों के लिए करते हैं जो कि 9, 10, 11 और 12वीं कक्षा में हैं और ये एक प्रोग्राम है जहाँ पे हम अलग अलग जो प्रोफेशनल्स हैं उनको लेके आते हैं और बच्चों को इंट्रोड्यूस करते हैं ताकि वो मिल सकें और अपना जो है भविष्य में कौन सा करियर उन्होंने लेना है उसको डिसाइड कर सकें। तो आज मैं यहाँ पे टोरंटो पुलिस को रिप्रेजेंट कर रहा हूँ एज अ डिटेक्टिव कांस्टेबल और मैं यहाँ पे डिटेक्टिव कांस्टेबल के बतौर लोगों से बात कर रहा हूँ, बच्चों से बात कर रहा हूँ, उनको बता रहा हूँ कि पुलिसिंग में करियर कैसे ज्वाइन करते हैं और कैसे कैसे आगे प्रोग्रेसिव वे में अलग अलग पोजीशंस टोरंटो पुलिस में काम करती हैं। ਇਹੋ ਜਿਹੇ ਜਿਹੜੇ ਪ੍ਰੋਗਰਾਮ ਹੁੰਦੇ ਆ ਇਹਨਾਂ ਵਾਸਤੇ ਇੱਕ ਜਿਹੜੀ ਕਮਿਊਨਿਟੀ ਹੈਗੀ ਆ ਉਹ ਇਹੋ ਜਿਹੇ ਪ੍ਰੋਗਰਾਮ ਨਾਲ ਚੱਲਦੀ ਆ। It's not going to just be, you can't just rely on school board to do everything for your child. The community has to help out. And so as a community, we're here to help ਜਿਹੜੇ ਸਾਡੇ ਭੈਣ ਭਰਾ ਹੈਗੇ ਆ, ਸਾਡੇ ਛੋਟੇ ਭੈਣ ਭਰਾ, ਉਹਨਾਂ ਵਾਸਤੇ ਉਹਨਾਂ ਨੂੰ ਹੈਲਪ ਕਰਨ ਵਾਸਤੇ ਤੇ help them. One big thing is it's a mentorship event. ਤੇ ਅਸੀਂ ਕੀ ਵੇਖਦੇ ਆ ਅੱਜ ਕੱਲ੍ਹ a lot of the times ਜਿਹੜੀ ਮਾੜੀ ਸੰਗਤ ਹੋ ਜਾਂਦੀ ਆ, you get some bad mentorship and they end up going the wrong direction. So these are 40-50 professionals around my age, some older, some younger, who kind of made a good path for themselves. So far I've had a very fruitful and interesting experience because of the fact that there's a lot of different careers and pathways I've been able to explore here. And there have been a lot of different, especially related to healthcare. I, for one, am very interested in the healthcare industry, but I wasn't really sure what I want to do. So this entire expo has actually really helped me to figure out what I actually want to do in my career after I'm done high school. ਕਾਫੀ ਅੱਛਾ ਐਕਸਪੀਰੀਅੰਸ ਰਹੇਗਾ ਸਾਡਾ ਬੱਚਿਆਂ ਵਾਸਤੇ ਬਹੁਤ ਜ਼ਿਆਦਾ ਇਨਫੋਰਮੇਸ਼ਨ ਹੈਗੀ ਹੈ ਤੇ ਲਾਈਕ ਕਿਹੜਾ ਕੈਰੀਅਰ ਉਹਨਾਂ ਨੇ ਚੂਜ਼ ਕਰਨਾ ਹੈਗਾ ਕਿਹੜੀ ਫੀਲਡ 'ਚ ਜ਼ਿਆਦਾ ਉਹਨਾਂ ਵਾਸਤੇ ਵਧੀਆ ਹੈਗਾ ਸੋ ਆਈ ਥਿੰਕ ਇਟਸ ਅ ਗੁੱਡ ਪਲੇਟਫਾਰਮ ਜਿਹੜਾ ਬਹੁਤ ਅੱਛਾ ਉਪਰਾਲਾ ਕੀਤਾ ਹੈਗਾ। ਸਕਾਰਬਰੋ ਦੇ ਵਿੱਚ ਇੱਕ ਗੱਡੀ ਦੇ TTC ਬੱਸ ਨਾਲ ਟਕਰਾਅ ਜਾਣ ਕਾਰਨ 3 ਵਿਅਕਤੀ ਜ਼ਖਮੀ ਹੋਏ। ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ। ਟੋਰਾਂਟੋ ਪੁਲਿਸ ਨੇ ਦੱਸਿਆ ਕਿ ਗੱਡੀ ਦੇ ਡਰਾਈਵਰ ਨੂੰ ਕਾਫੀ ਸੱਟਾਂ ਲੱਗੀਆਂ। ਪੈਰਾਮੈਡਿਕਸ ਸਰਵਿਸਿਜ਼ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਡਰਾਈਵਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਸੀ ਪਰ ਉਸ ਦੀ ਹਾਲਤ ਜਾਨਲੇਵਾ ਨਹੀਂ ਸੀ। ਪੁਲਿਸ ਨੇ ਦੱਸਿਆ ਕਿ ਬੱਸ ਦੇ ਵਿੱਚ ਸਵਾਰ ਕਈ ਲੋਕਾਂ ਨੂੰ ਵੀ ਸੱਟਾਂ ਲੱਗੀਆਂ। 2 ਹੋਰ ਮਾਮੂਲੀ ਜ਼ਖਮੀ ਲੋਕਾਂ ਨੂੰ ਹਸਪਤਾਲ ਲਿਜਾਇਆ ਗਿਆ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਨਿੱਕੀ ਸਿਡਾਨ ਦੀ ਬੱਸ ਦੇ ਨਾਲ ਆਮੋ-ਸਾਹਮਣੀ ਟੱਕਰ ਹੋਈ ਹੈ। ਉਸ ਦੇ ਸਾਹਮਣੇ ਵਾਲੇ ਹਿੱਸੇ ਨੂੰ ਕਾਫੀ ਨੁਕਸਾਨ ਪਹੁੰਚਿਆ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। I would say it was just before the morning rush. It was, as I said, it was about 4 a.m. I believe the call came in at 4:06, so just as the morning rush was starting. I can't speak to speed at this point. There are, I'm told by the Major Collision Bureau investigators, there are cameras in the area, and they will also be looking for, as I said, dash cam video or any witness in video or witness accounts that can assist. The tractor trailer was traveling northbound on Airport, turning left to go westbound on Clark Boulevard. The motorcyclist was traveling southbound on Airport Road to continue southbound through the intersection. I can't speak to traffic signals at this point.
He's an adult male from Brampton, and that's all we're going to release at this time. As with any traffic accident, the most important factor is that each driver is paying attention to their own vehicle and abiding by the existing traffic laws. You know, the previous accident that you're referencing, if I'm not mistaken, that involved a stolen vehicle, which is, of course, a very different set of circumstances to what I believe we have here. Yeah, I'm not aware of any injuries to the truck driver, but obviously it would be very upsetting to be involved in this type of an accident where there's loss of life. ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਉੱਤੇ। ਮੈਕਸੀਕੋ ਦੇ ਰਾਸ਼ਟਰਪਤੀ ਐਂਡਰੇਸ ਮੈਨੂਅਲ ਅਤੇ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਇਮੀਗ੍ਰੇਸ਼ਨ ਦੇ ਮੁੱਦੇ ਉੱਤੇ ਕੀਤੀ ਗੱਲਬਾਤ। ਮੈਕਸੀਕੋ ਅਮਰੀਕਾ ਸਰਹੱਦ ਉੱਤੇ ਕੇਂਦਰਿਤ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਦੇ ਵਾਧੇ ਨੂੰ ਲੈ ਕੇ ਪ੍ਰਗਟਾਈ ਉਹਨਾਂ ਚਿੰਤਾ। ਅਮਰੀਕਾ ਦੇ ਵਿੱਚ ਤੂਫਾਨ ਨੇ ਦਿੱਤੀ ਦਸਤਕ। ਤੂਫਾਨ ਕਾਰਨ 3 ਲੋਕਾਂ ਦੀ ਮੌਤ, ਲੋਕ ਘਰ ਛੱਡਣ ਲਈ ਹੋਏ ਮਜਬੂਰ। ਕੋਲੋਰਾਡੋ ਦੇ ਸ਼ਾਪਿੰਗ ਮਾਲ ਦੇ ਵਿੱਚ ਵਾਪਰੀ ਗੋਲੀਬਾਰੀ ਦੀ ਵਾਰਦਾਤ। ਇੱਕ ਵਿਅਕਤੀ ਦੀ ਮੌਤ ਅਤੇ 3 ਲੋਕ ਜ਼ਖਮੀ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ। उन्नीस सौ 84 ਦੀ ਸਿੱਖ ਨਸਲਕੁਸ਼ੀ ਦੀ ਯਾਦ ਵਿੱਚ ਸਿੱਖ ਨੇਸ਼ਨ ਦੇ ਵੱਲੋਂ ਲਗਾਇਆ ਗਿਆ ਖੂਨਦਾਨ ਕੈਂਪ। ਇਸ ਖੂਨਦਾਨ ਕੈਂਪ ਰਾਹੀਂ ਜ਼ਰੂਰਤਮੰਦਾਂ ਦੀ ਕੀਤੀ ਜਾਵੇਗੀ ਮਦਦ। ਸੋ ਫਿਲਹਾਲ ਦੇ ਲਈ ਨਾਰਥ ਅਮਰੀਕਾ ਨਿਊਜ਼ ਦੇ ਵਿੱਚ ਇੰਨਾ ਹੀ। ਤੇ ਮੈਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।